हरि राय हर कृष्ण गुर बर तेग बहादुर चंद दसवें गोबिंद सिंह गुर नमो चरण अरबिंद दसवें गोबिंद सिंह गुर नमो चरण अरबिंद जिस मह अमृत ज्ञान है माणक भगत बैराग श्री गुरु ग्रंथ साहिब उदद बंदों कर अनुराग सतगुर मम बेरी कटहु निज बेरी परचार एह बेरी होए भाव सफल बिन बेरी कर पार एह बेरी होए भाव सफल बिन बेरी कर पार श्री गुर शब्द कमाए जिन जीते पंच बिकार तिन संतन के बंदना सिर चरणन पर तहार एकंकारा सतगुरु तेह प्रसाद सच होए वाहिगुरु जी की फतेह बिघन विनाशन सोए। हाँ जी सतनाम श्री वाहिगुरु साहिब जी चौपाई कितक दिवस इम बाहर बिताए एक दिन सबा बिखै चल आए नौरंग शाहो हरख उर होवा मल्यन की कुश्ती कहो जोवा कितक दिवस इम बाहर बिताए। सच्चे पातशाह गरीब नवाज दीन दुनिया दे मालक चबर छत्र तख्त दे मालक समर्थ गुरु प्रतख गुरु दीन दयाल कृपाल अंतरयामी पूर्ण पार ब्रह्म परमेश्वर वाहिगुरु अकाल पुरख जी दे सरगुण स्वरूप दासां गरीबां सिखां सेवकां सारिआं दी इज्जत रखण वाले पत रखण वाले दया करन वाले रहमतां करन वाले बख्शिशां करन वाले हाजरा हजूर गुरु जहरा जहूर गुरु सर्ब कला भरपूर अंतरयामी सुखां दे सागर धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज। बड़े ही प्यार दे नाल सारियां संगतां दोवें हथ जोड़ो गज के उचारण करो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज। गुरु जी दी पवित्र पावन हाजरी विच आप जी सारियां संगतां बैठियां हो सतगुर दर्शन धन है धन धन गुरसिख परसन आया दूरों नेड़ियों अपने घरां तो चल के आप जी सतगुरु जी दे पवित्र चरणां विच आ के बैठे हो तुहाडे साडे सारियां दे चंगे भाग हन। बड़े ही प्यार दे नाल सारियां संगतां दोवें हथ जोड़ के गज के फतेह बुलाओ जी वाहिगुरु जी का खालसा वाहिगुरु जी की फतेह। धन धन अंतरजामी सच्चे पातशाह गरीब नवाज सतगुरु जी श्री गुरु हर राय साहब जी महाराज। सारी संगत प्रेम नाल गज के कहो जी धन धन श्री गुरु हर राय साहब जी महाराज धन धन श्री गुरु हर राय साहिब जी महाराज। सिमराओ श्री हर राय गुरु हर राय साहब जी महाराज सच्चे पातशाह जी का बहुता वड्डा प्रताप है। गुरु हर राय साहब जी महाराज गरीब नवाज जी कीरतपुर साहब जी की धरती के उत्ते सिख संगतां नूं तार रहे हैं। उधर दिल्ली की धरती ते बाबा राम राय जी जो कि सतसंग जी औरंगजेब नूं करामातां विखाउण वास्ते उहदे कहण दे उत्ते गुरु जी की आग्या पा के बख्शिशां लै के ते सतसंग जी ओह पहुंचे हैं। वह आप जी ने प्रसंग सरवण किया है कल आप जी ने सरवण किया गरीब नवाज अंतरजामी सतगुरु गुरु हर राय साहब जी महाराज जी के वड्डे सपुत्र बाबा जी बाबा राम राय जी किस तरीके दे नाल गुरु घर दियां बख्शिशां विखा विखा के बादशाह नूं खुश कर रहे हैं जी। औरंगजेब हैरान हो जाता है
बादशाह शिकार खेडन वास्ते चढ़िया। शिकार खेडदा खेडदा बहुत अगे लंघ गया। बाबा जी भी नाल सन। धुप बहुत लगन लगी, मायूस हो गया, गर्मी ज़्यादा महसूस करन लग पिया। बाबा राम राय जी नूं कहिंदा, बाबा जी तुसी कृपा करो ते छां दिओ। जिथे जिथे फिर औरंगजेब जांदा उहदे सिर ते छां जांदी जी। बाबा राम राय जी दे सीस उत्ते छां जांदी जी। औरंगजेब की छां उरे महलां तक रही, बाबा जी की छां मजनू टिले तक रही जी। सब कुछ गुरु घर के पैर विच हैगा जी। वेखो परछावें नूं आपां बहुती वड्डी अहमियत नहीं देंदे जी, छां नूं बहुती वड्डी अहमियत नहीं देंदे। हमेशा उस चीज़ की वैल्यू साढ़े अगे बनती जिहड़ी ना होवे जी। जिहड़ी वस्तु कोल हुंदी है ना जी, बहुत सारे लोग उहदी कदर नहीं करते जी। हजूर महाराज गरीब नवाज सच्चे पातशाह धन धन गुरु हर राय साहब जी दे सपुत्र बाबा राम राय जी ने गुरु घर दीआं बख्शिशां बखाईआं। औरंगजेब दे घर उहदे पुत्र दा बहादुर शाह दा जन्म होणा जी। हुण उहदी बेगम दुखी बहुत है पर जन्म नहीं हो रहा पुत्र दा जी। बड़े दाइयां वैद हकीमां नूं सद्या, जादू टूणे वालियां नूं भी सद्या, पर बालक दा जन्म ना होवे जी। बिघन पई जावे, अड़चन पई जावे जी। औरंगजेब बहुत दुखी सीगा क्योंकि उहदा बेगम नाल बहुत प्रेम सी। बेगम दुखी सी जिहदे करके औरंगजेब भी बड़ा दुखी सी। औरंगजेब ने बाबा राम राय जी नूं बेनती की भी गुरु पुत्र तुसी कोई कृपा करो। बाबा राम राय जी कहिंदे, किहड़ी वड्डी गल है, पाणी लै के आओ। एक बर्तन विच पाणी लिआंदा, उस पाणी वल वेख के बाबा जी ने श्री जपजी साहब की बाणी का पाठ किया जी। जपजी साहब जी की बाणी बहुती वड्डी ताकत है, बहुती वड्डी ताकत है। आपां गुरु जी के चरणों च बैठे, गुरु जी के बच्चे हैं सारे जी। हाथ जोड़ो, अरदास करो, महाराज सानू बाणी पढ़न का बल बख्शिया करो, क्योंकि यह होना महाराज के हुक्म च ही है सारा कुछ जी। महाराज अहीं जपजी साहब का पाठ करिया करिए, एक करके बस ना करिया करिए, होर करिया करिए, होर करिया करिए, होर करिया करिए, सानू चंगा लगन लग पवे जी। बाबा राम राय जी ने सतसंगत जी दसिया भी वह कहिंदा अहीं बड़ियां कलमां पढ़िया। बाबा जी कहिंदे साडे कोल जपजी साहब ही सब तो वड्डा है, जपजी साहब ना सारे बिघन दूर हो जाते हैं, जपजी साहब कल्याण करता है, जपजी साहब ही सारिया मुश्किलों तुरंत दूर करन वाला है, सारे कष्ट दूर हो जाते हैं। भूत प्रेत इत आदिक जिहड़ियां शक्तियां ने ना जी, वह जपजी साहब के अगे हार जांदियां ने जी। बड़ी वड्डी जपजी साहब जी की ताकत है। धन गुरु नानक देव साहब ते धानी गुरु नानक साहब जी की बाणी जी। हाँ जी, कदों का महाराज ने जपजी साहब उचारिया, अज तक गुरु के सिख जपजी साहब का अभ्यास करके ब्रह्म ज्ञान की प्राप्ति कर रहे हैं जी। जिहड़ा जपजी साहब का पाठ है ना जी, ये ब्रह्म ज्ञान वाली बाणी हैगी है जी, ब्रह्म ज्ञानी बना देंदी है। जपजी साहब की बहुती वड्डी महानता है, बहुती वड्डी महानता है। लखां करोड़ां ज्ञानी कट्ठे कर लो कि सानू जपजी साहब की महानता की कथा सुनाओ। प्यारे, पूरी कथा नहीं तो कोई कर सकता जी। नहीं सतसंगत जी, अभ्यास करो, मैं इन्ने पाठ करने हैं, इन्ने पाठ करने हैं, फायदा होएगा, भला होएगा तुहाडा सारिआं दा। जपजी साहब जी की बाणी पढ़ के जल तैयार किया, आख्या भी ये जल बेगम नूं पिया दिओ। जदों बेगम ने वह जपजी साहब जी की बाणी का पढ़िया होया जल छकिया, तुरंत ही सतसंगत जी संतान का जन्म हो गया जी, पुत्र पैदा होया, नाम बहादुर शाह रखिया। इथों तक तुसीं कथा सुनी, बेगम नूं बाबा राम राय जी ते बड़ी श्रद्धा बद गई जी। इसे करके बाबा राम राय जी ने जपजी साहब पढ़िया सी, बहादुर शाह दे पुन वधे जी, उन्हूं बाजां वाले इलाही नूर धन गुरु गोबिंद सिंह साहब जी दे नाल रहण दा समां मिलिया जी, इसे करके मिलिया जी। हुण आपां अगों कथा सुणीए, प्यार विच आओ सारे।
ਸਭ ਸੰਗਤ ਕਹੋ ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ। ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ। ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ। ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ। ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ। ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ। ਸਭ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ ਕਿਤਕ ਦਿਵਸ ਇਮ ਬਹਰ ਬਿਤਾਏ। ਕੁਝ ਕੁ ਦਿਨ ਬਾਦਸ਼ਾਹ ਨੇ ਇਸ ਤਰ੍ਹਾਂ ਫਿਰ ਬਤੀਤ ਕੀਤੇ। ਹੁਣ ਬਾਦਸ਼ਾਹ ਘਰ ਪੁੱਤਰ ਹੋਇਆ ਜੀ। ਦੋ ਪੁੱਤਰ ਸਨ, ਤਾਰਾ ਆਦਮ ਅਤੇ ਬਹਾਦਰ ਸ਼ਾਹ। ਹਾਂਜੀ। ਇੱਕ ਦਿਨ ਸਭਾ ਬਿਖੈ ਚੱਲ ਆਏ। ਹਾਂਜੀ। ਨੌਰੰਗ ਸ਼ਾਹ ਹਰਖ ਉਰ ਹੋਵਾ, ਮੱਲਿਆਂ ਕੀ ਕੁਸ਼ਤੀ ਕਹੋ ਜੋਵਾ। ਬੜੀ ਖੁਸ਼ੀ ਦੇ ਨਾਲ ਸਭਾ ਵਿੱਚ ਆਇਆ ਅਤੇ ਪਹਿਲਵਾਨਾਂ ਦਾ ਘੋਲ ਵੇਖਣ ਦਿਆ ਜੀ। ਬੜਿਆਂ ਨੂੰ ਸ਼ੌਂਕ ਹੈਗਾ ਜੀ ਪਹਿਲਵਾਨਾਂ ਦਾ ਘੋਲ ਵੇਖਣ ਦਾ। ਕਈਆਂ ਨੇ ਆਪਣੇ ਘਰਾਂ 'ਚ ਪੱਕੇ ਹੀ ਉਹ ਚੈਨਲ ਲਾਏ, ਲੱਗੇ ਹੀ ਰਹਿੰਦੇ ਜੀ, ਸਾਰੀ ਦਿਹਾੜੀ ਘੋਲ ਹੀ ਵਹਿੰਦੇ ਰਹਿੰਦੇ ਜੀ, ਰੈਸਲਿੰਗ ਵਹਿੰਦੇ ਜੀ। ਹਾਂਜੀ। ਔਰੰਗਜ਼ੇਬ ਨੂੰ ਵੀ ਬੜਾ ਸ਼ੌਂਕ ਸੀਗਾ ਜੀ ਦੁਸ਼ਟ ਨੌਰੰਗੇ ਨੂੰ ਘੋਲ ਵੇਖਣ ਦਾ ਜੀ। ਸੋ ਕੁਸ਼ਤੀ ਵੇਖਣ ਦਿਆ ਜੀ। ਹਾਂਜੀ। ਉਜ਼ਬਕ ਕਿਸੂ ਬਲਾਇਤ ਕੇਰਾ। ਹਾਂ, ਤੁਰਕਾਂ ਦੀ ਇੱਕ ਕੌਮ ਹੈ, ਉਹਦਾ ਨਾਮ ਹੈ ਉਜ਼ਬਕ। ਹਾਂਜੀ। ਖਾਏ ਬਾਹਰ ਅਰ ਊਜ ਕਨੇਰਾ। ਉਹ ਉਜ਼ਬਕ ਇੱਕ ਪਹਿਲਵਾਨ ਸੀਗਾ ਬੜਾ ਵੱਡਾ, ਉਹਨੂੰ ਉਜ਼ਬਕ ਪਹਿਲਵਾਨ ਕਹਿੰਦੇ ਸੀ। ਬੜੀ ਉਹਦੀ ਖੁਰਾਕ ਸੀ ਸਾਧ ਸੰਗਤ ਦੀ। ਹਾਂਜੀ। ਨਹਿ ਮਤ ਕਸ਼ ਕਰ ਬੇ ਵਿਵਹਾਰ, ਰਹਿ ਸੁਪਤ ਬਹੁ ਖਾਏ ਆਹਾਰ। ਮਤਲਬ ਮੁੱਖ ਕੰਮ ਉਹਦਾ ਇਹੋ ਹੀ ਸੀਗਾ ਕਿ ਖਾਣਾ, ਭਲਵਾਨੀ ਕਰਨੀ ਅਤੇ ਸੌਣਾ ਜੀ, ਜਿਵੇਂ ਕੁੰਭਕਰਨ ਦਾ ਕੰਮ ਸੀਗਾ ਜੀ, ਖਾਣਾ ਭਲਵਾਨੀ ਕਰਨੀ ਅਤੇ ਸੌਣਾ ਜੀ। ਹਾਂਜੀ। ਜਬ ਕੁਸ਼ਤੀ ਕਰਨੀ ਕਿਸੇ ਸਾਥ। ਜਦੋਂ ਨੌਰੰਗਾ ਖੁਸ਼ ਹੁੰਦਾ ਸੀ, ਕਿਤੇ ਛਿੰਝ ਪਵਾਉਣੀ ਹੁੰਦੀ, ਕੁਸ਼ਤੀ ਕਰਨੀ ਹੁੰਦੀ ਸੀਗੀ। ਨਿਕਟ ਹਕਾਰ ਹੈ ਦਿੱਲੀ ਨਾਥ। ਫਿਰ ਉਹਨੇ ਨਰੰਗੇ ਨੇ ਉਸ ਉਜ਼ਬਕ ਪਹਿਲਵਾਨ ਨੂੰ ਸੱਦਣਾ, ਵੀ ਉਜ਼ਬਕ ਨੂੰ ਸੱਦੋ। ਹਾਂਜੀ। ਤਿਸ ਕੋ ਦੇਖਤ ਬਾਕ ਬਖਾਨਾ। ਹੁਣ ਉਜ਼ਬਕ ਨੂੰ ਸੱਦਿਆ, ਕੁਸ਼ਤੀ ਹੋਣ ਦੀ ਹੈ, ਉਜ਼ਬਕ ਇੱਕ ਪਾਸੇ ਬੈਠਾ ਹੈ। ਬਾਬਾ ਰਾਮ ਰਾਏ ਜੀ ਵੀ ਆਏ, ਉਹ ਵੀ ਆਪਣੇ ਆਸਣ 'ਤੇ ਬੈਠ ਗਏ ਅਤੇ ਇਹਨੇ ਬਾਬਾ ਰਾਮ ਰਾਏ ਜੀ ਵੱਲ ਵੇਖ ਕੇ ਨੌਰੰਗੇ ਨੇ ਇਸ ਤਰ੍ਹਾਂ ਕਿਹਾ, ਸੁਨਹੋ ਗੁਰੂ ਸੁੱਤ ਇਹ ਬਲਵਾਨਾ। ਕਹਿੰਦਾ ਗੁਰੂ ਪੁੱਤਰ ਸੁਣੋ ਗੱਲ, ਇਹ ਉਜ਼ਬਕ ਪਹਿਲਵਾਨ ਬੜੇ ਬਲ ਵਾਲਾ, ਬੜੀ ਤਾਕਤ ਵਾਲਾ, ਬੜੀ ਸ਼ਕਤੀ ਵਾਲਾ ਹੈ। ਨਾਹਨ ਬਲਾਇਤ ਇਸ ਮਹਿ ਐਸੋ, ਕਰਹਿ ਜੁੱਧ ਕੁਸ਼ਤੀ ਕਉ ਜੈਸੋ। ਉਹ ਕਹਿੰਦਾ ਵੀ ਨਾਹਨ ਬਿਲਾਇਤ ਇਸ ਮਹਿ ਐਸੋ, ਸਾਡੇ ਦੇਸ਼ ਵਿੱਚ ਅਤੇ ਬਲਾਇਤ ਵਿੱਚ ਇਹਦੇ ਨਾਲ ਕੁਸ਼ਤੀ ਕਰਨ ਵਾਲਾ ਕੋਈ ਵੀ ਬੰਦਾ ਨਹੀਂ ਹੈਗਾ, ਇੰਨਾ ਵੱਡਾ ਬਲ ਵਾਲਾ, ਇੰਨੀ ਵੱਡੀ ਤਾਕਤ ਵਾਲਾ ਹੈਗਾ। ਹਾਂਜੀ। ਇਸ ਕੇ ਅੱਗੇ ਅਰਹਿ ਨਾ ਕੋਈ, ਇਸ ਪਹਿਲਵਾਨ ਦੇ ਅੱਗੇ ਅੜ ਨਹੀਂ ਕੋਈ ਸਕਦਾ। ਹੁਣ ਆਪਣੇ ਪਹਿਲਵਾਨ 'ਤੇ ਬੜਾ ਮਾਣ ਸੀ ਨਰੰਗੇ ਨੂੰ। ਦੇਖਤ ਹੀ ਤ੍ਰਾਸ ਉਰ ਹੋਈ, ਅਤੇ ਜੇ ਕੋਈ ਇਹਦੇ ਨਾਲ ਲੜਨ ਦਾ ਸੋਚੇ ਅਤੇ ਜਦੋਂ ਇਹ ਜਾਂਦਾ ਨਾ ਮੈਦਾਨ ਵਿੱਚ ਅਖਾੜੇ ਵਿੱਚ, ਅਤੇ ਇਹਨੂੰ ਵੇਖ ਕੇ ਵੱਡੇ ਵੱਡੇ ਪਹਿਲਵਾਨ ਡਰ ਜਾਂਦੇ ਹੈ, ਇੰਨਾ ਵੱਡਾ ਸਾਡਾ ਇਹ ਉਜ਼ਬਕ ਪਹਿਲਵਾਨ ਹੈ। ਹਾਂਜੀ। ਅਸ ਨਰ ਤਨ ਦੀਰਗ ਬਲਵਾਨਾ। ਹੁਣ ਉਹਦਾ ਸਰੀਰ ਬੜਾ ਵੱਡਾ ਸੀ ਨਾ ਜੀ, ਜਦੋਂ ਚੰਗੀ ਵੱਡੀ ਦੇਹ ਹੋਵੇ ਨਾ ਜੀ, ਅਤੇ ਫਿਰ ਸਾਧ ਸੰਗਤ ਜੀ ਸਾਰੇ ਡਰ ਜਾਂਦੇ ਜੀ। ਉਹਦਾ ਸਰੀਰ ਬਹੁਤ ਵੱਡਾ ਸੀਗਾ ਜੀ। ਤੁਮਨੇ ਭੀ ਦੇਖਿਓ ਕਿਸ ਥਾਨਾ। ਅਤੇ ਔਰੰਗਜ਼ੇਬ ਨੌਰੰਗਾ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਵੀ ਤੁਸੀਂ ਵੀ ਕਿਤੇ ਇਹੋ ਜਿਹਾ ਪਹਿਲਵਾਨ ਵੇਖਿਆ ਕਦੀ?
आखो वाहिगुरु वाहिगुरु। हुण कौण दसे भी गुरु हर राय साहब जी ने ते बड़े बड़े रखे है जी। हाँ जी, सुन श्री राम राय बच पाखा, हाँ जी, हमने एक चमार अस रखा। बाबा राम राय जी कहिंदे असीं भी रखिआ एक चम दा काम करदा ते पहलवान बड़ा वड्डा कहिंदे साडी नौकरी करदा ही कहिंदे। हाँ जी, कुश्ती करत न्याता गै काहू। जदों ओ कुश्ती करदा ना ते भावें उजब कावे जां वड्डे तो वड्डा आवे, जिहड़ा साडे वाला हैगा ओह नहीं फिर छड्डदा किसे नूं, फड़ लैंदा। तरै गिरावै बहु बल जाहू। शक्ति इन्नी भी धरती ते ला के सह लैंदा कहिंदे, बड़े वड्डे बल वाला साडा भी पहलवान। सुन नारंग नह मानह बाती। नारंगा कहिंदा नहीं, ऐदां नहीं हो सकदा, उजबक तो उत्ते नहीं कोई हैगा कहिंदा। हुण ओह वी साध संगत जी दिल्ली नाथ सीगा, मालक सी बणिआ दिल्ली दा, अपने आप च मुल्क दा बादशाह सी, पहलवानां दा पता सी। जिहड़े राजे महाराजे हुंदे आ सब टॉप दीआं चीज़ां इहनां कोल हुंदीआं, पर उहनां नूं इह नहीं पता गुरु घर ऐसा है। इत्थे साध संगत जी पत्थरां नूं तराश के भी महाराज हीरे बना देंदे। हाँ जी, कई बारी तराशण की भी लोड़ नहीं पैंदी, गुरु जी उदां ही कृपा कर देंदे। हाँ जी, हाँ जी, इसके साम के मैं होए बखियाती। ओ कहन लगा ना ना बाबा राम राय जी नूं गुरु पुत्र इहदे वर्गा नहीं कोई होर हो सकता, जिहो जिहा साडा पलवान हैगा। देखत देहे भला वै सोए। इहदी ते देह वेख के ही सारे भज जांदे आ, इहदा ते शरीर देख के भज जांदे आ, अपने अपने पलवान ते माण हुंदा जी। सनमुख भए सधीर ना होए। इहदे ते सामने बंदा जदों खलोंदा ना ते हौसले हार जांदा बंदा। शरीर बड़ा वड्डा ना जी, झुक के मारे परां किसे नूं साध संगत जी, उजबक पहलवान ते बंदा अगे की कर सकदा जी। बड़े बड़े वड्डे शरीर वाले बंदे भी हैगे जी। हांजी, एम नौरंग ने जब ही कहियो। जदों नौरंगे ने कहा ना भी नहीं नहीं नहीं, साडा पलवान वड्डा है। गुर सुत ने निज नर दिश चहियो। ते आखो वाहिगुरु वाहिगुरु। बाबा राम राय जी ने अपने सेवकां वल देखिया, करियो हकारन तत शिन आवा। बाबा जी कहिंदे भी अपने पलवान नूं भी सदो, ओनू सद्या, वो तत छे नहीं आया जी, उस वेले आया। तिसे बिलोक शाह बिकसावा। हुण जेहो जिहा उजबक दा वड्डा शरीर ही ना जी, ओ बाबा राम राय जी दे पलवान दा तुहाडा वड्डा शरीर नहीं सी हैगा। आखो श्री वाहिगुरु वाहिगुरु। नरंगा ओ सिख नूं वेख के ना टिचकरी जी च हसया भी ਇਹ ਕਰੂਗਾ ਉਜਬਕ ਦਾ ਮੁਕਾਬਲਾ। ਹਾਂਜੀ, ਉਜਬਕ ਕਹਾਂ ਸੋ ਕਹਾਂ ਚਮਾਰ। ਕਹਿੰਦਾ ਕਿੱਥੇ ਉਜਬਕ ਤੇ ਕਿੱਥੇ ਇਹ ਚੰਮ ਦਾ ਕੰਮ ਕਰਨ ਵਾਲਾ, ਉਹਦਾ ਖਾਨਦਾਨੀ ਕੰਮ ਹੈ ਭਲਵਾਨੀ ਕਰਨੀ, ਤੇ ਇਹ ਤੇ ਆਮ ਬੰਦਾ ਲੱਗਦਾ ਮੈਨੂੰ, ਗੱਲ ਹੀ ਨਹੀਂ ਬਣਨੀ। ਹਾਂਜੀ, ਪੀਸਹਿ ਅੰਗ ਦਾਬ ਦੇ ਮਾਰ। ਉਹ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਰਹਿਣ ਦਿਓ, ਜਦੋਂ ਉਜ਼ਬਕ ਦੇ ਸਾਹਮਣੇ ਆਇਆ ਨਾ ਉਹਨੇ ਇਹੋ ਜਿਹਾ ਦਾ ਮਾਰਨਾ, ਇਹਦੇ ਅੰਗ ਪੀ ਦੇਣੇ ਆ ਸਾਰੇ, ਇਹਦੇ ਅੰਗ ਪੀ ਦੇਣੇ ਆ, ਤੁਸੀਂ ਰਹਿਣ ਦਿਓ ਆਪਣਾ ਪਲਵਾਨ। ਹਾਂਜੀ, ਕਿਉਂ ਇਸ ਕੇ ਤੁਮ ਪ੍ਰਾਣ ਗਵਾਵੋ। ਉਜ਼ਬਕ ਨੇ ਇਹਨੂੰ ਮਾਰ ਦੇਣਾ ਹੈ, ਇਹਦੇ ਪ੍ਰਾਣ ਕਿਉਂ ਵਿਅਰਥ ਗਵਾ ਰਹੇ ਹੋ। ਅਧਿਕ ਬਲੀ ਕੇ ਸੰਗ ਪਿਰਾਵੋ। ਕੋਈ ਵੱਡਾ ਸ਼ਕਤੀਸ਼ਾਲੀ ਸੱਦੋ, ਉਹ ਇਹਦੇ ਨਾਲ ਉਜ਼ਬਕ ਦੇ ਨਾਲ ਲੜੇ, ਇਹ ਮਾੜੂ ਜਾ ਕਿੱਥੋਂ ਲੜੇਗਾ। ਆਖੋ ਵਾਹਿਗੁਰੂ ਵਾਹਿਗੁਰੂ। ਹਾਂਜੀ, ਕੌਣ ਦੱਸੇ ਵੀ ਜਿਹਦੇ ਵੱਲ ਗੁਰੂ ਹੋਵੇ, ਜਾਮ ਗੁਰੂ ਹੋਏ ਵੱਲ, ਲੱਖ ਬਾਹੇ ਕਿਆ ਕੀਜੈ। ਜਿਸ ਦਾ ਅੰਗ ਕਰੇ ਮੇਰਾ ਪਿਆਰਾ, ਸੋ ਕਾਹੇ ਕੋ ਡਰਦਾ ਜੀਓ।
एक थां ते महाराज बाणी च कहिंदे जिहदा ओह अंग करे ना सो कदे ना हारदा, जिसदे होवे वल सो कदे ना हारदा। आखो श्री वाहिगुरु। जिहदे वल महाराज होण साध संगत जी ओह कित्थों हारेगा। हुण बाबा राम राय जी वल ने, मतलब गुरु हर राय साहब वल ने जी, ते जिहदे वल गुरु हर राय साहब होण उहदे अगे वड्डे तों वड्डा भलवान वी आवे साध संगत जी ओह हार नहीं सकदा। करम मिले ना ही ठाक रहाइया, जदों गुरु की बख्शिश मिले फिर उन्हूं कोई हरा नहीं सकता जी। हाँ जी। मल देश प्रदेशन केरे, कितक धरे कितक हत गेरे। ओ नरंगा कहिंदा गुरु पुत्र ये जिहड़ा साडा भलवान है ना, बड़े बड़े देशां दे पहलवान इहदे अगे हार गए है, बड़े बड़े मर गए इहदे अगे। हाँ जी। ਇਹ ਸਭ ਦੇਸਨ ਬਿਦਤ ਵਿਸਾਲ, ਇਹ ਤੇ ਸਾਰੇ ਦੇਸ਼ਾਂ ਚ ਮਸ਼ਹੂਰ ਹੈ। ਜਿਵੇਂ ਕੋਈ ਚੰਗਾ ਵੱਡਾ ਭਲਵਾਨ ਕੁਸ਼ਤੀ ਕਰਨ ਵਾਲਾ ਪ੍ਰਸਿੱਧ ਹੁੰਦਾ ਹੈ, ਉਸ ਜ਼ਮਾਨੇ ਚ ਉਹ ਪ੍ਰਸਿੱਧ ਸੀਗਾ ਜੀ। ਕੌਣ ਅਰ ਹੈ ਨਰ ਇਸਕੇ ਨਾਲ, ਨਹੀਂ ਨਹੀਂ ਗੁਰੂ ਪੁੱਤਰ ਇਹਦੇ ਅੱਗੇ ਨਹੀਂ ਕੋਈ ਅੜ ਸਕਦਾ। ਸੁਣ ਸ੍ਰੀ ਰਾਮ ਰਾਏ ਬਚ ਕਰੇ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਬਾਬਾ ਰਾਮ ਰਾਏ ਜੀ ਸੁਣ ਕੇ ਕਹਿਣ ਲੱਗੇ, ਦੋਨੋਂ ਅਬ ਹਾਜ਼ਰ ਸਤ ਅਹੇ। ਬਾਬਾ ਜੀ ਕਹਿਣ ਲੱਗੇ ਵੀ ਕੋਈ ਗੱਲ ਨੀ, ਦੋਵੇਂ ਹੀ ਹਾਜ਼ਰ ਨੇ, ਉਜ਼ਬਕ ਵੀ ਹਾਜ਼ਰ ਹੈ ਤੇ ਸਾਡੇ ਵਾਲਾ ਵੀ ਹਾਜ਼ਰ ਹੈ, ਵੇਖ ਲੈਂਦੇ ਹਾਂ। ਦੇਖ ਲਿਹੋ ਪਤਿਆਵਨ ਕਰਹੂ, ਪਤਿਆ ਕੇ ਵੇਖ ਲਓ ਵੀ ਕੌਣ ਜਿੱਤਦਾ ਹੈ। ਹਾਂਜੀ। ਪੂਰਬ ਕਹਾਂ ਭਰੋਸਾ ਧਰਹੂ, ਵੀ ਪਹਿਲਾਂ ਕਿਵੇਂ ਭਰੋਸਾ ਧਾਰਨ ਕਰੀਏ, ਇਹ ਪਹਿਲਾਂ ਪਤਿਆ ਕੇ ਦੇਖੀਏ। ਸਭਨ ਦੇਖ ਤੇ ਕੁਸ਼ਤੀ ਕਰੈ, ਕੋ ਉੱਪਰ ਕੋ ਹੋਵਹਿ ਤਰੈ। ਆਖੋ ਸ੍ਰੀ ਬਾਬਾ ਜੀ ਕਹਿੰਦੇ ਵੇਖ ਲੈਂਦੇ ਆ, ਸਾਰੇ ਵੇਖਣ ਕਿਹੜਾ ਉੱਤੇ ਰਹਿੰਦਾ ਕਿਹੜਾ ਥੱਲੇ ਰਹਿੰਦਾ। ਜੇ ਕਰ ਮਿਲ ਮੁਕਲਾ ਮੁਕਾਬਲੇ ਦੋਏ, ਕਹਿਬੋ ਸੁਣਬੋ ਕਿਆ ਤਿੰਨ ਹੋਏ। ਬਾਬਾ ਜੀ ਕਹਿੰਦੇ ਬਾਦਸ਼ਾਹ ਮੁਕਾਬਲਾ ਕਰਾਓ, ਜਦੋਂ ਮੁਕਾਬਲਾ ਹੀ ਹੋ ਗਿਆ ਫਿਰ ਕਹਿਣ ਸੁਣਨ ਵੇਖਣ ਨੂੰ ਰਹਿ ਤੇ ਨਹੀਂ ਨਾ ਕੁਝ ਜਾਏਗਾ, ਫਿਰ ਆਪੇ ਹੀ ਪਤਾ ਲੱਗ ਜਾਏਗਾ। ਉਜ਼ਬਕ ਕੋ ਨਿਜ ਹੁਕਮ ਕਰੀ ਜੈ, ਉਜ਼ਬਕ ਨੂੰ ਹੁਕਮ ਕਰੋ ਆਪਣਾ ਵੀ ਆਵੇ ਤੇ ਕਰੇ ਜੰਗ ਕਰੇ ਘੋਲ। ਕੁਸ਼ਤੀ ਰਚੈ ਹੇਰ ਅਬਲੀਜੈ, ਤੇ ਕੁਸ਼ਤੀ ਲੜਨ ਤੇ ਮੁਕਾਬਲਾ ਅਸੀਂ ਵੀ ਵੇਖੀਏ, ਤੁਸੀਂ ਵੀ ਵੇਖੋ। ਆਇਸ ਜਬ ਹੈ ਸ਼ਾਹੋ ਨੇ ਦੀਨ, ਇਧਰੋਂ ਨਰੰਗੇ ਨੇ ਹੁਕਮ ਕਰਤਾ, ਉਧਰੋਂ ਬਾਬਾ ਰਾਮ ਰਾਏ ਜੀ ਨੇ ਸਿੱਖ ਨੂੰ ਹੁਕਮ ਕਰ ਦਿੱਤਾ ਜੀ। ਆਖੋ ਵਾਹਿਗੁਰੂ। ਹੁਣ ਸਿੱਖ ਨੂੰ ਭਰੋਸਾ ਸੀਗਾ ਵੀ ਜੇ ਮੈਨੂੰ ਬਾਬਾ ਰਾਮ ਰਾਏ ਜੀ ਕਹਿ ਰਹੇ ਆ ਨਾ ਤੇ ਮੈਂ ਜਿੱਤ ਜਾਣਾ ਆ, ਮੈਂ ਹਾਰਨਾ ਨਹੀਂ ਹੈ, ਮੈਂ ਜਿੱਤ ਜਾਣਾ, ਨਹੀਂ ਤੇ ਉਸ ਐਡੇ ਵੱਡੇ ਭਲਵਾਨ ਦੇ ਸਾਹਮਣੇ ਜਾਣਾ ਜ਼ਰੂਰਤ ਤੇ ਚਾਹੀਦੀ ਹੈ ਜੀ। ਹਾਂਜੀ। ਆਇਸ ਜਬ ਹੈ ਸ਼ਾਹੋ ਨੇ ਦੀਨ, ਦੋਹ ਦਿਸ਼ ਦੰਡ ਬਜਾਵਨ ਕੀਨ। ਬਸ ਫਿਰ ਦੋਵੇਂ ਪਹਿਲਵਾਨਾਂ ਨੇ ਸਾਧ ਸੰਗਤ ਜੀ ਸ਼ੁਰੂ ਕੀਤਾ ਕੰਮ ਜੀ, ਡੰਡ ਕੱਢੇ ਜੀ, ਪਹਿਲਾਂ ਸਰੀਰ ਗਰਮ ਕੀਤਾ ਆਪਣਾ। ਮਹਾਂਕੁਰੂਪ ਓਜ ਮੈਂ ਭਰੇ, ਮਿਲੇ ਪਰਸਪਰ ਕੁਸਤੀ ਕਰੇ। ਬੜੇ ਵਿਕਰਾਲ ਤੇ ਸ਼ਕਤੀ ਨਾਲ ਭਰੇ ਸੀਗੇ ਜੀ, ਤੇ ਫਿਰ ਸਾਧ ਸੰਗਤ ਜੀ ਦਾਲ ਲਾ ਕੇ ਮਾਰਿਆ ਪੱਟਾਂ ਨੂੰ, ਹੱਥ ਤੇ ਤੁਰ ਪਏ ਜੀ, ਫਿਰ ਕੁਸ਼ਤੀ ਕਰਨ ਲੱਗੇ ਜੀ, ਘੋਲ ਹੋਣਾ ਸ਼ੁਰੂ ਹੋਇਆ ਜੀ। ਆਪਸ ਮਹਿ ਕਹਿ ਕਹਿ ਬਹੁ ਦਾਵ, ਭਿਰੈ ਦਿਖਾਵੈ ਰਚੈ ਉਪਾਵ। ਹੁਣ ਬੜਾ ਦਾਲ ਲਾ ਕੇ ਭਿੜਦੇ ਆ, ਬਚਦੇ ਆ, ਦਾਲ ਆਉਂਦੇ ਆ। ਅੰਗਨ ਪਰ ਅੰਗਨ ਕੋ ਮਾਰੈ, ਇੱਕ ਦੂਜੇ ਦੇ ਅੰਗ ਨਾਲ ਅੰਗ ਮਾਰਦੇ ਆ, ਖਹਿ ਖਹਿ ਕੇ ਵਾਰ ਕਰਦੇ ਆ। ਭਰ ਭਰ ਕੌਰੀ ਪਾਏ ਪਸਾਰੈ, ਤੇ ਕਲਾਵਾ ਭਰਦੇ ਆ। ਉਸ ਭਗਤੀ ਬੜੀ ਵੱਡੀ ਦੇਹ ਹੈਗੀ। ਬਾਬਾ ਰਾਮ ਰਾਏ ਜੀ ਦਾ ਜਿਹੜਾ ਸਿੱਖ ਸੀਗਾ, ਗੁਰੂ ਘਰ ਦਾ ਸਿੱਖ, ਉਹਦੀ ਦੇਹ ਛੋਟੀ ਸੀਗੀ ਜੀ। ਆਖੋ ਵਾਹਿਗੁਰੂ ਵਾਹਿਗੁਰੂ।
ਗੱਜ ਕੇ ਆਖੋ ਨਾ ਜੀ ਵਾਹਿਗੁਰੂ। ਦੇਖੋ ਭਲਵਾਨਾਂ ਦਾ ਘੋਲੋ ਹੁੰਦੇ ਆ ਤੇ ਆਪਾਂ ਵਾਹਿਗੁਰੂ ਵੀ ਨਹੀਂ ਕਹਿ ਸਕਦੇ ਜੀ। ਗੱਜ ਕੇ ਆਖੋ ਸਾਰੇ ਵਾਹਿਗੁਰੂ। ਉਹਦਾ ਦੇਹ ਉਹਦੀ ਦੇਹ ਬੜੀ ਵੱਡੀ ਹੈ ਪਰ ਇੱਕ ਦੂਜੇ ਨੂੰ ਜੱਫਾ ਪਾਉਂਦੇ ਜੀ ਦੋਵੇਂ। ਹਾਂਜੀ ਕੁਸ਼ਤੀ ਬਹੁਤ ਕਾਲ ਦਿਖਰਾਈ। ਹਾਂ ਕਾਫੀ ਸਮਾਂ ਕੁਸ਼ਤੀ ਹੁੰਦੀ ਰਹੀ ਜੀ ਉਹਨਾਂ ਦੀ। ਹਾਂਜੀ ਪੁੰਨ ਉਜ਼ਬਕ ਕਹੋ ਦੀਨ ਗਿਰਾਈ। ਤੇ ਬਸ ਫਿਰ ਕੀ ਸੀ, ਬਾਬਾ ਰਾਮ ਰਾਏ ਜੀ ਨੇ ਦੇਖਿਆ ਹੀ ਹੈ, ਕਮਾਲ ਕਰ ਦਿੱਤੀ ਜੀ ਗੁਰੂ ਕੇ ਸਿੱਖ ਨੇ, ਉਜ਼ਬਕ ਨੂੰ ਚੁੱਕ ਕੇ ਥੱਲੇ ਮਾਰਿਆ ਜੀ। ਫਿਰ ਜੀ ਐਸਾ ਮਾਰਿਆ ਹੇਠਾਂ, ਸਾਧ ਸੰਗਤ ਜੀ ਮੁੜ ਉੱਠ ਹੀ ਨਹੀਂ ਸਕਿਆ ਜੀ। ਜਿਹਦੇ 'ਤੇ ਨਰੰਗਾ ਬੜਾ ਹੀ ਮਾਣ ਕਰਦਾ ਸੀ, ਬੜਾ ਹੀ ਮਾਣ ਕਰਦਾ ਸੀ ਵੀ ਮੇਰੇ ਭਲਵਾਨ ਤੋਂ ਉੱਤੇ ਹੀ ਨਹੀਂ ਕੋਈ ਹੈਗਾ, ਲੰਮੇ ਪੈ ਗਿਆ ਜੀ ਉਹ। ਹਾਂਜੀ ਤਰੇ ਡਾਰ ਪੀਸੇ ਤਿਸ ਅੰਗ। ਹਾਂ ਉਹ ਕਹਿੰਦਾ ਸੀ ਇਹਨੇ ਅੰਗ ਪੀ ਦੇਣੇ ਹੈ, ਉਲਟਾ ਗੁਰੂ ਦੇ ਸਿੱਖ ਨੇ ਉਹਦੇ ਅੰਗ ਤੋੜ ਦਿੱਤੇ ਜੀ, ਪੀ ਦਿੱਤੇ ਜੀ ਅੰਗ ਉਹਦੇ। ਵਿਆਕੁਲ ਕਰਿਓ ਬਹੁਤ ਬਲ ਭੰਗ। ਵਿਆਕੁਲ ਕਰ ਦਿੱਤਾ ਉਹਨੂੰ, ਤੜਫਣੇ ਲਾ ਦਿੱਤਾ, ਐਡੀ ਵੱਡੀ ਦੇਹ ਵਾਲੇ ਨੂੰ ਗੁਰੂ ਕੇ ਸਿੱਖ ਨੇ ਹਰਾ ਦਿੱਤਾ ਜੀ। ਜਿਸਦੇ ਹੋਵੇ ਵੱਲ, ਜਿਸਦੇ ਹੋਵੇ ਵੱਲ, ਜਿਸਦੇ ਹੋਵੇ ਵੱਲ, ਜਿਸਦੇ ਹੋਵੇ ਵੱਲ, ਸੋ ਕਦੇ ਨਾ ਹਾਰਦਾ, ਸੋ ਕਦੇ ਨਾ ਹਾਰਦਾ। ਸੋ ਕਦੇ ਨਾ ਹਾਰਦਾ, ਸੋ ਕਦੇ ਨਾ ਹਾਰਦਾ। ਗੁਰੂ ਵੱਲ ਹੋਵੇ, ਮਹਾਰਾਜ ਵੱਲ ਹੋਣ। ਬੜੇ ਬੜੇ ਭਲਵਾਨ ਜ਼ਿੰਦਗੀ ਵਿੱਚ ਵੀ ਇਹੋ ਜਿਹੇ ਵੇਖੇ ਹੈ ਜਿਨ੍ਹਾਂ ਦੀਆਂ ਬੜੀਆਂ ਤਾਕਤਾਂ ਹੁੰਦੀਆਂ ਪਰ ਮਹਾਰਾਜ ਉਹਨਾਂ ਦੇ ਵੱਲ ਨਹੀਂ ਹੁੰਦੇ, ਚੋਟੀ ਦੇ ਜ਼ੋਰ ਲਾਉਂਦੇ ਆ ਤਾਂ ਵੀ ਹਾਰ ਜਾਂਦੇ ਆ। ਅਤੇ ਜਿਨ੍ਹਾਂ ਵੱਲ ਮਹਾਰਾਜ ਹੁੰਦੇ ਆ ਨਾ ਸਾਧ ਸੰਗਤ ਜੀ, ਉਹ ਵਿਚਾਰੇ ਸਿੱਧੇ ਸਾਧੇ ਜਿਹੜੇ ਹੁੰਦੇ ਆ ਨਾ, ਉਹਨਾਂ ਦੀ ਤਾਂ ਵੀ ਜਿੱਤ ਹੋ ਜਾਂਦੀ ਹੈ। ਮਹਾਰਾਜ ਬਾਣੀ 'ਚ ਕਹਿੰਦੇ ਸੋ ਕਦੇ ਨਾ ਹਾਰਦਾ, ਕਦੇ ਉਹ ਜ਼ਿੰਦਗੀ 'ਚ ਕਦੀ ਨਹੀਂ ਹਾਰਦਾ ਜਿਹਦੇ ਵੱਲ ਮਹਾਰਾਜ ਹੁੰਦੇ ਆ। ਇਸ ਕਰਕੇ ਮਹਾਰਾਜ ਨੇ ਕਿੰਨੇ ਸ਼ਬਦ ਉਚਾਰੇ ਨੇ, ਜਾਮ ਗੁਰੂ ਹੋਏ ਵੱਲ, ਕਿੰਨੇ ਸ਼ਬਦ ਉਚਾਰਨ ਕੀਤੇ, ਤਨਹੇ ਕਿਆ ਗਾਰਗ ਵਧੀਜੇ, ਜਾਮ ਗੁਰੂ ਹੋਏ ਵੱਲ, ਲੱਖ ਬਾਹੇ ਕਿਆ ਕੀਜਹੇ, ਇੱਥੋਂ ਤੱਕ ਕੁਛ ਨਾ ਹੁੰਦਾ ਹੋਵੇ। ਜੇ ਗੁਰੂ ਵੱਲ ਹੈ ਨਾ ਗਿਆਨ ਧਿਆਨ ਉਹਦੇ ਮੁੱਖ 'ਤੇ ਆ ਜਾਂਦਾ ਹੈ ਜੀ, ਜੇ ਗੁਰੂ ਵੱਲ ਹੈ ਜੀ, ਪਰਮੇਸ਼ਰ ਵੱਲ ਹੈ। ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹ ਛੰਦਾ, ਕਿੰਨੇ ਬਚਨ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੇ ਜੀ, ਉਹ ਵੱਲ ਬਾਰੇ ਕੀਤੇ ਨਾ ਜੀ। ਜੇ ਤੂੰ ਮੇਰੇ ਵੱਲ ਹੈ ਤਾਂ ਫਿਰ ਕਾਹਦਾ ਮੋਹ ਛੰਦਾ ਹੈ, ਕਾਹਦੀ ਘਾਟ ਹੈ ਜੀ। ਉਹ ਗੁਰੂ ਘਰ ਦਾ ਪਹਿਲਵਾਨ ਜਿਹੜਾ ਨਾ ਜੀ ਸਾਧ ਸੰਗਤ ਜੀ, ਉਹਨੇ ਨਰੰਗੇ ਦੇ ਬੜੇ ਵੱਡੇ ਭਲਵਾਨ ਨੂੰ ਥੱਲੇ ਸੁੱਟ ਦਿੱਤਾ ਜੀ, ਹਾਰ ਗਿਆ ਜੀ ਉਹ। ਹਾਂਜੀ ਸ਼ਾਹ ਮੱਲ ਕਹੋ ਤਰੇ ਗਿਰਾਵਾ, ਸਭਨ ਅਚੰਬਾ ਕਰ ਦਿਖਰਾਵਾ। ਉਹ ਸਾਰੇ ਹੈਰਾਨ ਹੋ ਗਏ ਵੀ ਇਹ ਮਾੜੂ ਜਿਹਾ ਜਿਹੜਾ ਸੀ ਇਹਨੇ ਸਾਡੇ ਵੱਡੇ ਭਲਵਾਨ ਨੂੰ ਥੱਲੇ ਸੁੱਟਤਾ ਜੀ। ਹਾਂਜੀ ਕਿਤ ਚਮਾਰ ਕਿਤ ਉਜ਼ਬਕ ਏਹੂ, ਦੁਗਨ ਤਿਗੁਨ ਬਲ ਦੀਰਗ ਦੇਹੂ। ਕਹਿੰਦੇ ਕਿੱਥੇ ਗਵਾਰ ਬੰਦਾ, ਉਹ ਗਵਾਰ ਹੀ ਕਹਿੰਦੇ ਸੀ, ਕਿੱਥੇ ਗਵਾਰ ਬੰਦਾ ਮਾੜੂ ਜਿਹਾ, ਕਿੱਥੇ ਦੁੱਗਣਾ ਤਿਗਣਾ ਬਲ ਸਾਡੇ ਭਲਵਾਨ ਦਾ। ਬਲ ਦੀ ਗੱਲ ਨਹੀਂ ਤੇ ਗੱਲ ਸਾਰੀ ਬਖਸ਼ਿਸ਼ ਦੀ ਹੈਗੀ ਹੈ ਜੀ।
शरीर की ताकत ते कादा माण है सज्जनों, नाल नाल आपां सिक्ख्या भी लैनी है, कली साखी नहीं सुननी, नाल नाल सिक्ख्या भी लैनी है। जिन्हां शरीरां विच बहुत बल हुंदा सी, समें नाल रब कोई इहो जिहा पलटा मारदा है, वह पानी भी चुक के नहीं पी सकते। गल तां उहदी बख्शिश दी है। इसे करके जदों भी गुरु साहब को मंगनी, साध संगत जी मेहर मंगनी, कृपा मंगनी है, शरीरक सुंदरता भी ना मंगया करिए, शरीरक बल भी भावें ना मंगिए, तुसीं गुरु जी को मेहर मंगो। जदों मेहर मंगिया, मेहर विच सारा कुछ ही आ जाना जी। हाँ जी, गुरु जी की कृपा विच सारा कुछ ही आ जाता। गज के कहो श्री वाहेगुरु वाहेगुरु। कृपा च सारा कुछ आ गया, उहदी मेहर च सारा कुछ आ गया जी। हाँ जी, कहे शाह अजमत कर डारा। ओ हुण बादशाह कहे भी इह तां करामात नाल जितिया, ते गुरु घर ते वरतदी कला जी, इहदे च कोई शक थोड़ी हैगा जी। निज अस सेवक दिए बल पारा। इन्हां ने अपने सेवकां नूं बल दिता, ताकत दिती, ते जे नुरंगे को कला ते नुरंगा भी दे रहे अपने पलवान नूं, ये भी कला दे दे, ये भी शक्ति दे दे, इहदे को होएगी ते देगा ना जी, जिन्ना को हैगी उह दे रहे है जी। ताओ उजवक को कहां बसावे, नर प्राक्रम एह तरह गिरावे। कहन लगा जे बाबे राम राय होना कला दिती है, फिर बेचारा उजवक की कर सकता है, फिर ते वड्डे वड्डे पहाड़ भी वह सुट सकता, जे उहदे कोल कला, उहदे कोल गुरु की बख्शिश है जी। इतिहास विच इहो जिहियां बड़ियां साखियां ने जी। महाराज गुरु नानक साहब जोधपुर गए जी, राजस्थान के इलाके में गुरु नानक साहब जी ने चरण पाए, महाराज ने उत्थे सिद्ध रहिंदे हुंदे हैगे जी। थोड़ी उत्थों दूरी ते सिद्ध रहिंदे हुंदे हैगे, ते सिद्धा ने वेख्या उन्हां लागे बड़ा मेला लगा होया, सिद्धा दे लागे जी। महाराज ने कीर्तन किया गुरु नानक साहब जी ने, ते कुल दुनिया महाराज दे लागे आ गई जी। जदों सतगुरां ने कीर्तन किया, सिद्ध ईरखा विच आए जी। वह हुण बजुर्ग बड़े ही उम्र च, कहिंदे तू कौन है ते की करदा हुन्ना? महाराज कहिंदे पंजां तत्तां दा पुतला ते हौमे दी बीमारी दा इलाज करदा मैं। जिन्हां नूं हौमे दी बीमारी लगदी ना, उहनां दा इलाज मैं करदा हाँ। हाँ जी, ते महाराज सच्चे पातशाह नाल कुछ सवाल किए जी। उन्होंने जदों सवाल किए, कहिंदे कोई करामात हैगी है? महाराज कहिंदे करामात की हुंदी है? कहिंदे वेखो किड्डा भोला हैगा, सिद्ध महाराज नूं कहिंदे, कहिंदे वेखो किड्डा भोला, इहनूं पता ही नहीं करामात की हुंदी है। कहिंदे करामात शक्ति हुंदी है। महाराज कहिंदे फिर कदी कदी रब विखा दिंदा जदों उहदी मौज होवे, कदी कदी बखा दिंदा। चेता रखियो गुरु नानक साहब ते बहुत वड्डे है ना, भगतां दे सारे काम रब करदा जी। आखो वाहेगुरु। भगत कोई बन के वेखे, भगतां दे सारे काम रब करदा, भगत आप नहीं कुछ करदे, वह रब नूं ही कहिंदे, रब ही प्रबंध करदा जी उहनां दे। हाँ जी, वह करामातां विखाउण लग पए जी, करामातां विखाउण लग पए। कहिंदे मूँह चों अग कढ़न, कई कुछ करन। महाराज कहिंदे कोई गल नहीं, तुसीं विखा ली करामात? कहिंदे हाँ, इहनूं कहिंदे करामात। उत्थे ना जी बड़ा वड्डा खुंडा डंडा हैगा जी, बहुत वड्डा, ते सारे सिद्ध कई सौ दी गिणती च सीगे, ते पत्थर दा उह सीगा जिहदे च शरदाई बणाउंदे हुंदे सीगे। महाराज मरदाने नूं कहिंदे, जा मरदानिया खब्बे हाथ ना चुकर के लै के आ। ते सिद्ध कहिंदे वेखो आ माड़ू जिहा बंदा, ये खब्बे हाथ ना चुकेगा? आखो वाहेगुरू वाहेगुरू। उहनूं ते चुक के भी दूजी थां ते रखणा होवे ते सारे सिद्धां दा जोर लगदा, शक्ति ना रखणा पैंदा। ये माड़ू जिहा चुकूगा
भाई मरदाना जी नूं गुरु साहब ते परोसाही। भाई मरदाना जी बहुते मोटे शरीर दे नहीं सी कहे दी, इन्नी तुर के यात्रा करनी हैगी ते फिर शरीर ते कारा ही होना हैगा जी। जदों भाई मरदाना जी उठे, सत बचन कीता, बड़े भरोसे नाल गए ते जेड़े कूंडे डंडे नूं साध संगत जी कई सिद्ध रल के शक्ति नाल चुकते ही ना जी, भाई मरदाना जी ने इको हथ नाल भी खब्बे ना चुक लिया जी। महाराज कहिंदे हुण करामात वेखणी है, कहिंदे विखाओ। महाराज कहिंदे दसो पाणी पत्थर च, वाहिगुरु पाणी च पत्थर डुबदा के तरदा? ਉਹ ਕਹਿੰਦੇ ਕਿੱਡਾ ਭੋਲਾ ਹੈਗਾ, ਇਹਨੂੰ ਇਹ ਵੀ ਨਹੀਂ ਪਤਾ ਵੀ ਪਾਣੀ 'ਚ ਪੱਥਰ ਡੁੱਬ ਜਾਂਦਾ। ਮਹਾਰਾਜ ਕਹਿੰਦੇ ਮਰਦਾਨਿਆ ਭਵਾਂ ਕੇ ਮਾਰ ਖੁੰਡਾ ਡੰਡਾ, ਕਹਿੰਦੇ ਉਹ ਲਾਗੇ ਤਲਾਹ ਹੀ ਭਵਾਂ ਕੇ ਮਾਰਿਆ ਵਿੱਚ ਅਤੇ ਉਹ ਤਰਨ ਲੱਗ ਪਿਆ ਜੀ। ਬਾਣੀ 'ਚ ਜ਼ਿਕਰ ਆਉਂਦਾ ਇਸ ਗੱਲ ਦਾ, ਬਾਣੀ 'ਚ ਹਾਂਜੀ, ਜੇ ਰੱਬ ਮਿਹਰ ਕਰੇ, ਪੱਥਰਾਂ ਦਾ ਸੁਭਾਅ ਹੈ ਡੁੱਬਣਾ, ਪਰ ਰੱਬ ਮਿਹਰ ਕਰੇ ਤੇ ਪੱਥਰ ਵੀ ਤਰਦੇ ਨੇ, ਡੁੱਬਣ ਵਾਲੇ ਪੱਥਰ ਤਰ ਜਾਂਦੇ ਹਨ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਡੁੱਬਦੇ ਪੱਥਰ ਤਰਦੇ, ਗੁਰੂ ਕੀ ਕਰਾਮਾਤ ਹੈ। ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਸੋ ਬਾਬਾ ਰਾਮ ਰਾਏ ਜੀ ਨੇ ਫਿਰ ਵਿਖਾਇਆ ਜੀ, ਉਹ ਔਰੰਗਜ਼ੇਬ ਮੰਨਿਆ, ਕਹਿੰਦਾ ਗੁਰੂ ਦੀ ਕਲਾ ਅੱਗੇ ਤੇ ਸਭ ਕੁਝ ਹੀ ਹੋ ਸਕਦਾ। ਹਾਂਜੀ, ਦੇਸ਼ ਵਿਦੇਸ਼ਨ ਕੇ ਬਲਵਾਨ, ਭਿਰੇ ਆਏ ਕਰ ਦੀਨੇ ਹਾਨ। ਕਹਿਣ ਲੱਗਾ ਜੇ ਤੇ ਬਾਬਾ ਰਾਮ ਰਾਏ ਜੀ ਤੁਸੀਂ ਕਲਾ ਵਿਖਾਉਣੀ ਹੈ ਤੇ ਤੁਹਾਡੇ ਇਸ ਭਲਵਾਨ ਅੱਗੇ ਦੇਸ਼ ਵਿਦੇਸ਼ ਦੇ ਭਲਵਾਨ ਹਾਰ ਜਾਣਗੇ। ਹਾਂਜੀ, ਇਸ ਕਹੋ ਜੀਤ ਨਾ ਗਮਨੇ ਕੋ, ਇਹਨੂੰ ਕੋਈ ਵੀ ਨਹੀਂ ਜਿੱਤ ਸਕਦਾ। ਹਾਂਜੀ, ਦੇਖਤ ਤ੍ਰਾਸ ਉਪਾਵਤ ਸੋ, ਇਹਨੂੰ ਵੇਖ ਕੇ ਸਾਰੇ ਡਰ ਜਾਣਗੇ, ਨਾਲੇ ਸਾਡੇ ਭਲਵਾਨ ਨੂੰ ਜਿਹਨੂੰ ਜਿੱਤ ਨਹੀਂ ਸੀ ਕੋਈ ਸਕਦਾ, ਜਿਹਨੂੰ ਵੇਖ ਕੇ ਸਾਰੇ ਡਰਦੇ ਸੀ, ਤੁਹਾਡੇ ਭਲਵਾਨ ਅੱਗੇ ਉਹ ਵੀ ਹਾਰ ਗਿਆ। ਹਾਂਜੀ, ਤੁਮ ਤੁਰੰਗ ਕੋ ਦਾਸ ਮਹਾਨਾ, ਅਜ਼ਮਤ ਤੇ ਹੋਵੋ ਬਲਵਾਨਾ। ਆਖੋ ਸ੍ਰੀ ਵਾਹਿਗੁਰੂ। ਉਹ ਜਿਹੜਾ ਜਿਹਦੇ ਨਾਲ ਘੋਲ ਕਰਾਇਆ ਨਾ ਜੀ, ਉਹ ਘੋੜਿਆਂ ਦੀ ਰਾਖੀ ਕਰਦਾ ਸੀ ਬਾਬਾ ਜੀ ਦੇ ਜੀ, ਘੋੜਿਆਂ ਦੀ ਰਾਖੀ ਕਰਨ ਵਾਲਾ ਸੀਗਾ ਜੀ। ਕਹਿੰਦਾ ਜੀ ਗੁਰੂ ਘਰ ਦੇ ਤੇ ਘੋੜਿਆਂ ਦੀ ਵੀ ਜਿਹੜਾ ਰਾਖੀ ਕਰਦਾ ਉਹਦੇ 'ਚ ਵੀ ਤਾਕਤ ਆ ਜਾਂਦੀ ਹੈ। ਅਤੇ ਅੱਗੇ ਕਥਾ ਆਏਗੀ, ਬੜਾ ਵੱਡਾ ਕਵੀ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਆਇਆ। ਹਾਂਜੀ, ਬੜਾ ਵੱਡਾ ਕਵੀ ਆਇਆ, ਉਹ ਕਹਿੰਦਾ ਮੇਰੀ ਕਵਿਤਾ ਦੇ ਕੋਈ ਅਰਥ ਹੀ ਨਹੀਂ ਕਰ ਸਕਦਾ। ਅਤੇ ਘੋੜਿਆਂ ਨੂੰ ਘਾਹ ਪਾਉਣ ਵਾਲਾ ਗੁਰੂ ਦਾ ਸਿੱਖ ਸੀ, ਉਹਦਾ ਨਾਂ ਸੀ ਧੰਨਾ ਸਿੰਘ। ਮਹਾਰਾਜ ਕਹਿੰਦੇ ਧੰਨਾ ਸਿੰਘ ਨੂੰ ਸੱਦੋ। ਉਹ ਧੰਨਾ ਸੋਹਣੇ ਅਰਥ ਕਰਤੇ ਜੀ, ਅਤੇ ਜਿਹੜੀ ਕਵਿਤਾ ਧੰਨਾ ਸਿੰਘ ਨੇ ਉਚਾਰੀ ਨਾ, ਉਹ ਵੱਡੇ ਕਵੀ ਕੋ ਅਰਥ ਹੀ ਨਹੀਂ ਹੋ ਸਕੇ ਜੀ। ਮਹਾਰਾਜ ਕਹਿਣ ਲੱਗੇ ਸਾਡੇ ਤੇ ਘੋੜਿਆਂ ਨੂੰ ਘਾਹ ਪਾਉਣ ਵਾਲੇ ਵੀ ਤਾਕਤ ਰੱਖਦੇ ਆ। ਹਾਂਜੀ, ਹੇਰ ਹੇਰ ਅਚਰਜ ਉਰ ਪਾਵਾ, ਕੌਣ ਕਰੈ ਇਸ ਕੇ ਸੰਗ ਦਾਵਾ। ਸੋ ਨਰੰਗਾ ਵੇਖ ਵੇਖ ਕੇ ਹੈਰਾਨ ਹੋਵੇ ਵੀ ਸਾਡੀ ਤਾਕਤ ਹਾਰ ਗਈ, ਸਾਡੀ ਸ਼ਕਤੀ ਹਾਰ ਗਈ ਸਾਰੀ। ਹਾਂਜੀ, ਅਜ਼ਮਤ ਮਹਿ ਪੂਰਨ ਗੁਰ ਘਰ ਹੈ। ਨਾਲੇ ਇਹ ਵੀ ਵਿਚਾਰ ਕੀਤੀ ਵੀ ਕਲਾ ਵਿੱਚ ਗੁਰੂ ਘਰ ਪੂਰਾ ਹੈ, ਕਰਾਮਾਤ ਵਿੱਚ ਗੁਰੂ ਘਰ ਦਾ ਜਵਾਬ ਨਹੀਂ ਹੈਗਾ। ਕੋ ਨਹਿ ਦਿਖੀਅਤ ਇਨ ਸਮਸਰ ਹੈ। ਇਹ ਵੀ ਫਿਰਿਆ ਜੀ ਬੜਾ ਨਰੰਗਾ, ਕਹਿੰਦਾ ਨਹੀਂ, ਕਰਾਮਾਤ ਵਿੱਚ ਗੁਰੂ ਘਰ ਦੀ ਬਰਾਬਰੀ ਕਰਨ ਵਾਲਾ ਕੋਈ ਵੇਖਦਾ ਹੀ ਨਹੀਂ ਹੈ। ਹਾਂਜੀ, ਤਬ ਸ੍ਰੀ ਰਾਮ ਰਾਏ ਚੱਲ ਆਏ, ਸ਼ਾਹ ਮਲ ਸਗਰੇ ਪਛਤਾਏ। ਬਾਬਾ ਰਾਮ ਰਾਏ ਜੀ ਆਪਣੇ ਸਿੱਖਾਂ ਨੂੰ ਲੈ ਕੇ ਆ ਗਏ ਅਤੇ ਸਾਧ ਸੰਗਤ ਜੀ ਉੱਥੇ ਫਿਰ ਬਾਦਸ਼ਾਹ ਦੇ ਬੰਦੇ ਸਾਰੇ ਦੁਖੀ ਹੋਣ। ਆਖੋ ਸ੍ਰੀ ਵਾਹਿਗੁਰੂ। ਵਾਹਿਗੁਰੂ।
ਭਲਵਾਨ ਵੀ ਦੁਖੀ ਹੋਣ ਵੀ ਸਾਡਾ ਤਾਂ ਕੰਮ ਹੀ ਨਹੀਂ ਚੱਲਿਆ, ਸਾਡੀ ਤਾਂ ਗੱਲ ਹੀ ਨਹੀਂ ਬਣੀ। ਵੇਖੋ ਨਾ ਜੀ, ਰੱਬੀ ਤਾਕਤ ਨਾਲ ਕੌਣ ਮੱਥਾ ਲਾਏਗਾ ਜੀ। ਜੇ ਕੋਈ ਕਵੇ ਕਿ ਮੈਂ ਆਪਣੇ ਸਰੀਰ ਦੇ ਜ਼ੋਰ ਨਾਲ ਰੱਬੀ ਤਾਕਤ ਨਾਲ ਮੱਥਾ ਲਾਵਾਂ, ਲਾ ਹੀ ਲਾਇਆ ਜਾ ਸਕਦਾ। ਰੱਬ ਦੇ ਘਰ ਦੀ ਤਾਕਤ ਹੈ। ਹਾਂਜੀ, ਦੋਹਰਾ ਇੱਕ ਦਿਨ ਬੈਠੇ ਸਭਾ ਮਹਿ ਨੰਦਨ ਸ਼੍ਰੀ ਹਰਿ ਰਾਏ। ਇੱਕ ਦਿਨ ਬਾਬਾ ਰਾਮ ਰਾਏ ਜੀ ਸਭਾ ਵਿੱਚ ਬੈਠੇ ਸੀਗੇ ਜੀ। ਹਾਂਜੀ, ਅਪਰ ਸਭਾ ਸਦ ਅਨਿਕ ਤਹਿ ਬੋਲੈ ਸਹਿਜ ਸੁਭਾਏ। ਬਾਬਾ ਜੀ ਉੱਚੀ ਥਾਂ ਤੇ ਬੈਠੇ, ਮੈਂਬਰ ਬੈਠੇ ਹੀ ਸਭਾ ਦੇ, ਸਹਿਜ ਸੁਭਾਅ ਗੱਲਾਂ ਕਰਨ ਦੇ ਸੀਗੇ ਜੀ। ਬੜੇ ਆਨੰਦ ਵਿੱਚ ਸਹਿਜ ਸੁਭਾਅ ਗੱਲਾਂ ਬਾਤਾਂ ਕਰਨ ਦੇ ਜੀ ਸਾਰੇ। ਚੌਪਈ ਹੁਤੋ ਅਲਾਵਦੀਨ ਵਿੱਚ ਬੈਸਾ। ਉਹਨਾਂ ਮੈਂਬਰਾਂ ਦੇ ਵਿੱਚ ਨਾ ਜੀ ਇੱਕ ਮੈਂਬਰ ਬੈਠਾ ਜਿਹਦਾ ਨਾਮ ਸੀ ਅਲਾਵਦੀਨ। ਬੜਾ ਗਾਲੜੀ ਸੀਗਾ ਜੀ, ਬੜੀਆਂ ਗੱਲਾਂ ਕਰਦਾ ਹੁੰਦਾ ਸੀਗਾ। ਬਾਤਨ ਕੋ ਪ੍ਰਸੰਗ ਕੁਸ ਐਸਾ ਭੰਨ ਹੈ ਸਭਾ ਮੈਂ ਸ਼ਾਹੋ ਸੁਨਾਵਤ ਨਿਜ ਉੱਤਮਤਾ ਅਧਿਕ ਜਨਾਵਤ। ਅਲਾਵਦੀਨ ਨੂੰ ਇੱਕ ਆਦਤ ਸੀ, ਕਈ ਬੰਦਿਆਂ ਨੂੰ ਆਦਤ ਹੈਗੀ ਹੈ ਵੀ ਗੱਲਾਂ ਵਿੱਚ ਦੱਸਣਾ ਵੀ ਮੈਂ ਬਹੁਤ ਸਿਆਣਾ ਹੈਗਾ ਜੀ। ਆਖੋ ਵਾਹਿਗੁਰੂ ਵਾਹਿਗੁਰੂ। ਉਹ ਨਾ ਇੱਦਾਂ ਦੀਆਂ ਗੱਲਾਂ ਕਰਨ ਦਿਆ ਸੀ ਵੀ ਮੈਂ ਬੜਾ ਸਿਆਣਾ ਹੈਗਾ ਅਤੇ ਮੇਰੇ ਬਾਰੇ ਪਤਾ ਲੱਗੇ। ਮੈਂ ਵਿਹਨਾ ਰਹਿੰਦਾ ਜੀ, ਕਈਆਂ ਨੂੰ ਆਦਤ ਹੈਗੀ ਹੈ ਜੀ। ਹਾਂਜੀ, ਮੰਨਣਗੇ ਹੀ ਨਹੀਂ ਜੀ, ਆਪਣੀ ਗੱਲ ਮਨਾਉਣਗੇ ਜੀ। ਹਾਂਜੀ, ਉਂਝ ਗੱਲ ਕਿਵੇਂ ਕਰਨੀ ਹੈ ਗੱਲ ਕਰਨ ਦਾ ਵੀ ਪਤਾ ਨਹੀਂ ਹੁੰਦਾ ਜੀ, ਗੱਲ ਕਰਨ ਦਾ ਵੀ ਪਤਾ ਨਹੀਂ ਹੁੰਦਾ। ਉਹ ਨਾ ਜੀ ਗੱਲਾਂ ਬਾਤਾਂ ਬੜੀਆਂ ਕਰੇ ਜੀ, ਬੜੀਆਂ ਗੱਲਾਂ ਕਰੇ ਅਲਾਵਦੀਨ, ਬੜਾ ਸਿਆਣਾ ਸ਼ੋਅ ਕਰੇ ਆਪਣੇ ਆਪ ਨੂੰ। ਸਹਿ ਨਾ ਸਕਿਓ ਗੁਰ ਸੁਤ ਕੋ ਕਹਿਓ, ਸਹਿ ਨਾ ਸਕਿਓ ਗੁਰ ਸੁਤ ਨੇ ਕਹਿਓ। ਬਾਬਾ ਰਾਮ ਰਾਏ ਜੀ ਨੇ ਵੇਖਿਆ ਵੀ ਇਹ ਐਵੇਂ ਗੱਲਾਂ ਕਰੀ ਜਾਂਦਾ, ਪੱਲੇ ਇਹਦੇ ਕੱਖ ਹੈਗਾ ਨਹੀਂ। ਆਖੋ ਸ੍ਰੀ ਵਾਹਿਗੁਰੂ। ਬਾਬਾ ਜੀ ਨੇ ਫਿਰ ਬਚਨ ਕੀਤਾ, ਨਿਜ ਮ੍ਰਿਤ ਕੋ ਦਿਨ ਤੈ ਭੀ ਲਹਿਓ। ਆਖੋ ਵਾਹਿਗੁਰੂ, ਗੱਜ ਕੇ ਆਖੋ ਨਾ ਵਾਹਿਗੁਰੂ। ਬਾਬਾ ਜੀ ਕਹਿਣ ਲੱਗੇ ਗੱਲਾਂ ਤਾਂ ਤੂੰ ਬੜੀਆਂ ਕਰਦਾ, ਆਪਣੀ ਮੌਤ ਬਾਰੇ ਪਤਾ ਹੀ ਕਹਿੰਦੇ, ਮੌਤ ਕਿੱਦਣ ਆ ਤੇਰੀ, ਪਤਾ ਹੀ ਤੈਨੂੰ। ਉਹਦੀ ਬੋਲਤੀ ਬੰਦ ਹੋ ਗਈ ਜੀ, ਹੁਣ ਇਹਦੇ ਬਾਰੇ ਤਾਂ ਪਤਾ ਹੀ ਨਹੀਂ ਜੀ ਕਿਸੇ ਨੂੰ। ਹਾਂਜੀ, ਚਾਤੁਰਤਾ ਜੁੱਤ ਕਹਿਤ ਕਨੇਰੇ। ਬਾਬਾ ਜੀ ਕਹਿੰਦੇ ਗੱਲਾਂ ਤਾਂ ਤੂੰ ਬੜੀਆਂ ਚਤਰਾਈਆਂ ਵਾਲੀਆਂ ਕਰਦਾ, ਬੜਾ ਸਿਆਣਾ ਬਣਦਾ। ਲਖਤ ਨਾ ਕਾਲ ਆਏ ਭਾ ਨੇਰੇ। ਹੋਰ ਗੱਲਾਂ ਬੜੀਆਂ ਕਰਨੇ ਆ, ਜਾ ਕੇ ਭਜਨ ਕਰ, ਤੈਨੂੰ ਨਹੀਂ ਪਤਾ ਮੌਤ ਤੇਰੇ ਨੇੜੇ ਆ ਗਈ ਹੈ। ਕਹਿੰਦੇ ਮੌਤ ਨੇੜੇ ਹੀ ਹੈ ਤੇਰੇ। ਅੰਤਰ ਤੇ ਅੰਧੇ ਨਹਿ ਦੀਖ ਹੈ। ਮਹਾਰਾਜ ਕਹਿੰਦੇ ਤੂੰ ਅੰਦਰੋਂ ਅੰਨਾ ਹੈਗਾ, ਗੱਲਾਂ 'ਚ ਤੂੰ ਬੜਾ ਸਿਆਣਾ ਹੈਗਾ। ਮਹਾਰਾਜ ਆਸਾ ਦੀ ਵਾਰ 'ਚ ਇਹੋ ਜਿਹੇ ਬੰਦਿਆਂ ਦਾ ਜ਼ਿਕਰ ਕਰਦੇ ਹੈ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਵੀ ਬੜੇ ਸਿਆਣੇ ਬਣਦੇ ਪਰ ਅੰਦਰੋਂ ਅੰਨੇ ਹੈ, ਮਨ ਅੰਧਾ ਨਾਉ ਸੁਜਾਣ। ਆਖੋ ਸਾਰੇ, ਮਨ ਅੰਧਾ ਨਾਉ ਸੁਜਾਣ, ਨਾਮ ਸੁਜਾਣ ਹੈ ਪਰ ਮਨ ਅੰਧਾ ਹੈਗਾ ਜੀ। ਮਹਾਰਾਜ ਕਹਿੰਦੇ ਮਨ ਦੇ ਅੰਧੇ, ਤੈਨੂੰ ਪਤਾ ਨਹੀਂ ਆਪਣੇ ਬਾਰੇ। ਹਾਂਜੀ, ਵਹਿਰ ਬਨਤ ਬੜ ਪੀਰ ਸਰੀਖ ਹੈ। ਬਾਹਰ ਤੇ ਤੂੰ ਬੜੇ ਬੜਾ ਬੜਾ ਵੱਡਾ ਪੀਰ ਬਣਿਆ ਫਿਰਦਾ, ਕਹਿੰਦੇ ਪੀਰ ਅਲਾਵਦੀਨ, ਆਪਣੇ ਬਾਰੇ ਪਤਾ ਕੱਖ ਨਹੀਂ ਤੈਨੂੰ। ਸੁਨਤ ਸ਼ਾਹ ਨੇ ਗਿਰਾ ਬਖਾਨੀ। ਨੌਰੰਗਾ ਇਹ ਗੱਲ ਸੁਣ ਕੇ ਕਹਿਣ ਲੱਗਾ, ਜੇਕਰ ਤੁਮਨੇ ਇਸ ਮ੍ਰਿਤ ਜਾਨੀ। ਕਹਿੰਦਾ ਗੁਰੂ ਪੁੱਤਰ, ਤੁਹਾਨੂੰ ਪਤਾ ਹੈ ਇਹਦੀ ਕਦੋਂ ਮੌਤ ਹੈ? ਜੇ ਤੁਹਾਨੂੰ ਪਤਾ ਹੈ ਤਾਂ ਬਤਾਏ ਦੀ ਜੈ ਸਭ ਮਾਹੀ, ਫਿਰ ਦੱਸ ਦਿਓ ਸਾਰਿਆਂ ਵਿੱਚ। ਹਾਂਜੀ, ਕਬ ਫਰਿਸ਼ਤੇ ਇਸ ਲੈ ਜਾਹੀ, ਕਦੋਂ ਕਬ ਫਰਿਸ਼ਤੇ ਇਸ ਲੈ ਜਾਹੀ, ਕਦੋਂ ਫਰਿਸ਼ਤੇ ਇਹਨੂੰ ਲੈ ਕੇ ਜਾਣਗੇ, ਦੱਸ ਦਿਓ ਫਿਰ ਸਾਨੂੰ। ਜਾਣਿਓ ਜਾਏ ਸੋ ਬਾਕ ਤੁਮਾਰਾ, ਸੁਣ ਕਰ ਸਤਿਗੁਰ ਆਨੰਦ ਉਚਾਰਾ। ਤੇ ਸੁਣ ਕੇ
ਬਾਬਾ ਰਾਮ ਰਾਏ ਜੀ ਕਹਿਣ ਲੱਗੇ, ਰਹੀ ਆਰਬਲ ਅਸ਼ਟ ਦਿਵਸ ਕੀ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਕਹਿੰਦੇ ਬੜੀਆਂ ਇਹ ਗੱਲਾਂ ਕਰਨ ਦਿਆ, ਇਹਦੀ 8 ਦਿਨ ਉਮਰ ਰਹਿ ਗਈ ਹੈ ਸਾਰੀ, 8 ਦਿਨ ਬਾਅਦ ਇਹਨੇ ਚਾਲਾ ਮਾਰ ਜਾਣਾ। ਸੱਚੀ ਗੱਲ 'ਚ ਇਹ ਮਨ ਦੂਜਿਆਂ ਬਾਰੇ ਬਹੁਤ ਗੱਲਾਂ ਕਰਦਾ, ਪਰ ਇਹਨੂੰ ਆਪਣੇ ਬਾਰੇ ਨਹੀਂ ਪਤਾ ਵੀ ਮੈਂ ਕੀ ਹੈਗਾ ਹਾਂ ਜੀ। ਇੱਕ ਸਵਾਲ ਮਹਾਰਾਜ ਬਾਣੀ 'ਚ ਕਹਿੰਦੇ, ਕਿੱਥੋਂ ਉਪਜੈ ਕਹਿ ਰਹਿ ਕਹਿ ਮਾਏ ਸਮਾਵੈ। ਤੂੰ ਕਿੱਥੋਂ ਉਪਜਿਆ, ਕਿੱਥੇ ਜਾਣਾ, ਕਿੱਥੇ ਰਹਿ ਰਿਹਾ ਕੋਈ ਨਹੀਂ ਪਤਾ। ਮਹਾਰਾਜ ਇਹ ਵੀ ਕਹਿੰਦੇ, ਸੁਣੋ ਰੇ ਤੂੰ ਕੌਣ, ਕਹਾਂ ਤੇ ਆਇਓ, ਤੂੰ ਕੌਣ ਹੈ, ਕਿੱਥੋਂ ਆਇਆ, ਪਤਾ ਕੁਛ। ਅਸੀਂ ਕਹਾਂਗੇ ਜੀ ਵਿਸ਼ਾਲ ਸਿੰਘ ਆ ਜੀ, ਇੱਥੋਂ ਆਇਆ ਵਾਂ ਜੀ। ਨਹੀਂ ਮਹਾਰਾਜ ਕਹਿੰਦੇ ਨਹੀਂ, ਅੰਦਰ ਬਾਰੇ ਦੱਸ। ਮਨ ਅੰਧਾ ਨਾ ਉਸ ਜਾਣ, ਮਨੋ ਅੰਨਾ ਆ ਨਾਮ ਮੇਰਾ ਗਿਆਨੀ ਹੈ। ਆਪਣੇ ਬਾਰੇ ਦੱਸ, ਆਪਣੇ ਬਾਰੇ ਨਹੀਂ ਪਤਾ ਸਾਧ ਸੰਗਤ ਜੀ। ਆਪਣੇ ਬਾਰੇ ਉਦੋਂ ਪਤਾ ਲੱਗੇਗਾ ਜਦੋਂ ਕੋਈ ਗੁਰੂ ਦਾ ਉਪਦੇਸ਼ ਸੁਣੇਗਾ, ਟਿਕੇਗਾ, ਬੈਠੇਗਾ, ਆਪਣੀ ਸੁਰਤ ਨੂੰ ਵਾਹਿਗੁਰੂ ਦੇ ਚਰਨਾਂ 'ਚ ਜੋੜੇਗਾ, ਵਾਹਿਗੁਰੂ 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 ਪਰਮੇਸ਼ਰ ਦੇ ਨਾਮ ਨੂੰ ਜਪੇਗਾ, ਫਿਰ ਪਤਾ ਲੱਗੇਗਾ। ਬਹੁਤ ਕੁਝ ਇਸ ਸਰੀਰ ਦੇ ਅੰਦਰ ਹੈਗਾ ਜੀ, ਅੱਖਾਂ ਬੰਦ ਕਰਕੇ ਮਹਿਸੂਸ ਕਰੋ ਨਾ ਵੀ ਅੰਦਰ ਕੀ ਹੈਗਾ ਜੀ, ਫਿਰ ਪਤਾ ਲੱਗਦਾ ਜੀ। ਤੇ ਕਦੋਂ ਮੇਰੀ ਸਵਾਸ ਪੂਰੇ ਹੋਣੇ ਆ ਇਹ ਵੀ ਨਹੀਂ ਪਤਾ। ਸੱਚੀ ਗੱਲ ਤੇ ਹੈਗੀ ਹੈ, ਇਹ ਜਿਹੜਾ ਮੌਤ ਵਾਲਾ ਟਾਈਮ ਬੰਬ ਹੈਗਾ, ਇਹ ਰੱਬ ਨੇ ਆਪਣੇ ਹੱਥ 'ਚ ਹੀ ਰੱਖਿਆ ਜੀ। ਬੰਦੇ ਨੂੰ ਪਤਾ ਲੱਗੇ ਬੰਦਾ ਹੱਥ ਪੈਰ ਮਾਰਨ ਲੱਗ ਪਵੇ ਜੀ। ਹਾਂਜੀ, ਰਹੀ ਆਰਬਲ ਅਸ਼ਟ ਦਿਵਸ ਕੀ, ਜਾਮ ਜਾਮਨੀ ਰਹਿ ਮ੍ਰਿਤ ਇਸ ਕੀ। ਬਾਬਾ ਜੀ ਕਹਿਣ ਲੱਗੇ ਵੀ ਜਦੋਂ ਇੱਕ ਪੈਰ ਰਾਤ ਰਹਿ ਜਾਏਗੀ, ਅੰਮ੍ਰਿਤ ਵੇਲਾ ਹੋਏਗਾ, ਇਹਦੀ ਮੌਤ ਹੋ ਜਾਏਗੀ। ਸ਼ਾਹ ਸਮੇਤ ਸਭਾ ਨੇ ਸੁਣਿਓ, ਸ਼ਾਹ ਸਮੇਤ ਸਾਰਿਆਂ ਨੇ ਇਹ ਗੱਲ ਸੁਣੀ, ਇਨਹੋ ਬਾਕ ਕਬ ਕੂਰ ਨਾ ਭਨਿਓ। ਸਾਰੇ ਸੋਚਦੇ ਵੀ ਹੁਣ ਬਾਬੇ ਰਾਮ ਰਾਏ ਜੀ ਦੀ ਗੱਲ ਝੂਠ ਨਹੀਂ ਹੋ ਸਕਦੀ। ਹਾਂਜੀ, ਨਿਸ਼ਚੈ ਮ੍ਰਿਤੂ ਕਾਲ ਤਿਸ ਪਾਵੈ, ਜ਼ਰੂਰ 8 ਦਿਨ ਹੀ ਇਹਦੀ ਉਮਰ ਰਹਿ ਗਈ ਹੈ। ਬੈ ਪੂਰਨ ਤੇ ਕੌਣ ਬਚਾਵੈ, ਇਹਦੀ ਹੁਣ ਉਮਰ ਪੂਰੀ ਹੋ ਗਈ, ਇਹਨੂੰ ਕੌਣ ਬਚਾਵੇਗਾ। ਹਾਂਜੀ, ਸ਼ਕਤ ਹੋਏ ਅਲਾਵਦੀ ਆਇਓ, ਅਸ਼ਟ ਦਿਵਸ ਜਬ ਤਹਾਂ ਬਿਤਾਇਓ। ਆਖੋ ਵਾਹਿਗੁਰੂ। ਉਹ ਅਲਾਵਦੇ ਨੂੰ ਸ਼ੰਕਾ ਪੈ ਗਿਆ ਵੀ ਮੈਂ ਮਰ ਜਾਣਾ ਹਾਂ, ਹੁਣ ਮੇਰਾ ਚਾਲਾ ਹੈ, ਇਹ ਸ਼ੰਕਾ ਬੜਾ ਮਾੜਾ ਹੈਗਾ ਜੀ। ਹਾਂਜੀ, ਵੀ ਬੰਦਾ ਸੋਚ ਸੋਚ ਕੇ ਨਾ ਜੀ ਹੋਰ ਅੱਧਾ ਹੋ ਜਾਂਦਾ ਜੀ, ਵੀ ਹੁਣ ਮੇਰਾ ਭੋਗ ਪਿਆ ਹੀ ਸਮਝੋ। ਹਾਂਜੀ, ਉਹ 8 ਦਿਨ ਤੇ ਉਰੇ ਮਿੰਟਾਂ 'ਚ ਹੀ ਲੰਘ ਗਏ ਜੀ, ਉਹਨੂੰ ਪਤਾ ਹੀ ਨਹੀਂ ਲੱਗਾ ਜੀ ਵੀ ਕਿਹੜੇ ਵੇਲੇ 8 ਦਿਨ ਲੰਘ ਵੀ ਗਏ ਜੀ। ਇੱਕ ਬੰਦਾ ਮਹਾਂਪੁਰਖਾਂ ਨਾਲ ਬਹੁਤ ਟਿਚਕਰੀਆਂ ਕਰੇ ਜੀ ਰੱਬ ਦਾ ਪਿਆਰਿਆਂ ਨਾਲ। ਹਾਂਜੀ, ਕਹਿੰਦਾ ਵੀ ਦੀਵਾਲੀ ਆਉਣੀ ਦੀਵਾਲੀ, ਹਾਂਜੀ, ਅਤੇ ਦੀਵਾਲੀ 'ਤੇ ਤੁਹਾਡੇ ਸਾਹਮਣੇ ਆ ਕੇ ਮੈਂ ਪਟਾਕੇ ਚਲਾਉਣੇ ਅਤੇ ਰੋਕ ਕੇ ਵਿਖਾਇਓ ਮੈਨੂੰ। ਉਹ ਕਹਿੰਦੇ ਬੱਚੂ ਦੀਵਾਲੀ ਵਾਲਾ ਦਿਨ ਵੇਖੇਗਾ ਤਾਂ ਪਟਾਕੇ ਚਲਾਏਗਾ ਨਾ। ਕਹਿੰਦਾ ਕਿਉਂ? ਕਹਿੰਦੇ ਸਾਨੂੰ ਤੇਰੀ ਉਮਰ ਵੇਖ ਰਹੀ ਹੈ ਹੀ ਨਹੀਂ ਤੇਰੀ ਇੰਨੀ ਉਮਰ। ਹਾਂਜੀ, ਉਹ ਇਸੇ ਤਰ੍ਹਾਂ ਹੋਇਆ ਜੀ, ਰੱਬ ਦੇ ਪਿਆਰਿਆਂ ਨੂੰ ਪਤਾ ਹੁੰਦਾ ਸਾਰਾ ਜੀ। ਹਾਂਜੀ, ਜਾਮ ਜਾਮਨੀ ਬਾਕੀ ਰਹੀ, ਉਹ 8 ਦਿਨ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਰਹਿ ਗਏ, ਅੰਮ੍ਰਿਤ ਵੇਲਾ ਹੋਇਆ, ਇੱਕ ਪੈਰ ਰਾਤ ਰਹਿ ਗਈ। ਬਿਤੀ ਆਰਬਲ ਮ੍ਰਿਤਿਉ ਤਹਿ ਲਹੀ, ਉਹਦੀ ਉਮਰ ਪੂਰੀ ਹੋ ਗਈ ਤੇ ਸਾਧ ਸੰਗਤ ਜੀ ਅਲਾਵਦੀਨ ਨੇ ਸਰੀਰ ਛੱਡ ਦਿੱਤਾ ਜੀ। ਬਾਹਰ ਦੀਆਂ ਗੱਲਾਂ ਕਰਨ ਵਾਲੇ ਨੂੰ ਆਪਣੇ ਬਾਰੇ ਪਤਾ ਹੀ ਕੱਖ ਨਹੀਂ ਸੀਗਾ ਜੀ।
ਮਰੇ ਤਾਂ ਹੀ ਕੇ ਸੁਧ ਸੁਨ ਸ਼ਾਹੂ। ਜਦੋਂ ਨਰੰਗੇ ਨੂੰ ਇਸ ਗੱਲ ਦਾ ਪਤਾ ਲੱਗਾ, ਨਿਸ਼ਚੈ ਧਰੈ ਅਧਿਕ ਉਰਮਾਹੂ, ਉਹਨੂੰ ਫਿਰ ਨਿਸ਼ਚਾ ਹੋ ਗਿਆ ਵੀ ਰਾਮ ਰਾਏ ਜੀ ਦੀ ਗੱਲ ਨਹੀਂ ਝੂਠੀ ਹੋ ਸਕਦੀ। ਇਹ ਅੱਜ ਦਾ ਪ੍ਰਸੰਗ। ਹੁਣ ਤੁਸੀਂ ਇੱਕ ਗੱਲ ਹੋਰ ਸੁਣੋ, ਕਿੰਨੀਆਂ ਗੱਲਾਂ 'ਤੇ ਉਹਨੂੰ ਭਰੋਸਾ ਹੋਇਆ ਜੀ, ਪਰ ਕਿਸਮਤ ਨਹੀਂ ਸੀਗੀ, ਗੁਰੂ ਘਰ 'ਤੇ ਸ਼ਰਧਾ ਫਿਰ ਨਹੀਂ ਬਣੀ ਜੀ। ਕਿੰਨੀਆਂ ਗੱਲਾਂ ਪਤਿਆਉਣ ਦਿਆ, ਵੇਖਣ ਦਿਆ, ਸ਼ਰਧਾ ਫਿਰ ਨਹੀਂ ਬਣਨ ਦਈ ਜੀ, ਕਿਉਂਕਿ ਭਾਗ ਨਹੀਂ ਹੈਗੇ। ਸੋ ਮਹਾਰਾਜ ਕਿਰਪਾ ਕਰਨ, ਸਾਡੀ ਸ਼ਰਧਾ ਬਣੇ ਗੁਰੂ ਘਰ ਉੱਤੇ। 4 ਮਿੰਟ ਰਹਿ ਗਏ ਹੈ, ਨਾਮ ਜਪ ਕੇ ਸਫਲੇ ਕਰ ਲਈਏ। ਹੋਵੋ ਸਾਵਧਾਨ ਸਾਰੇ, ਪਿਆਰ ਨਾਲ ਗੱਜ ਕੇ ਸਾਰੇ ਕਹੋ ਜੀ, ਵਾਹਿਗੁਰੂ ਜਪ, ਵਾਹਿਗੁਰੂ ਜਪ, ਵਾਹਿਗੁਰੂ ਵਾਹਿਗੁਰੂ ਜਪ, ਜਪ ਵਾਹਿਗੁਰੂ, ਜਪ ਵਾਹਿਗੁਰੂ, ਜਪ ਵਾਹਿਗੁਰੂ, ਜਪ ਵਾਹਿਗੁਰੂ, ਜਪ ਵਾਹਿਗੁਰੂ, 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 ਗੱਜ ਕੇ ਵਾਹਿਗੁਰੂ, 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 ਗੁਰੂ ਜੀ ਮਿਹਰ ਕਰਨ, ਕਿਰਪਾ ਕਰਨ, ਸਾਰਿਆਂ ਦਾ ਆਇਆ ਹੋਇਆ ਸਫਲਾ ਕਰਨ, ਅਤੇ ਮਹਾਰਾਜ ਕਿਰਪਾ ਕਰਨ। ਗੁਰੂ ਸਾਹਿਬ ਦੇ ਗੁਰਪੁਰਬ ਆ ਰਹੇ ਨੇ, ਉਹ ਆਪਾਂ ਮਨਾਉਣੇ ਹੈ। ਗੁਰੂ ਜੀ ਮਿਹਰ ਕਰਨ, ਸੱਚੇ ਪਾਤਸ਼ਾਹ ਇਹਨਾਂ ਨੂੰ ਪੁੱਛੋ ਕਿੱਥੋਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਦਇਆ, ਮਿਹਰ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਅਸੀਂ ਬੜੇ ਪਿਆਰ ਨਾਲ ਮਨਾਉਣੇ ਹਨ। ਭਾਈ ਗੁਰਚਰਨ ਸਿੰਘ ਜੀ ਇੰਗਲੈਂਡ ਤੋਂ ਆਏ ਹਨ, ਬਹੁਤ ਬਹੁਤ ਇਹਨਾਂ ਨੂੰ ਜੀ ਆਇਆ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ,
ਭੁੱਲਾਂ ਦੀ ਮਾਫ਼ੀ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।